पंजाबी म्यूजिक इंडस्ट्री के मशहूर गायक जलंधर के एक निजी हस्पताल विच कोविड वैक्सीन की डोज लगवाने लिए पहुंचे, जिथे मीडिया नाल गलबात करते हुए पंजाबी गायकां गुरलेज अख्तर, कंठ कलेर, फिरोज खान, कुलविंदर कैली और कमल ने कोविड वैक्सीन की कीमत नूं लैके पंजाब सरकार नूं गलत दस्या। उन्हां कहा कि पंजाब सरकार नूं अपनी निजी कमाई नूं छड्ड के लोगों नूं इस महामारी तो बचाउण लई यतन करने चाहिए हन अते आम लोगों लई इह वैक्सीन बिल्कुल मुफ्त लगनी चाहिए है। इस दौरान पंजाबी गायक कलेर कंठ सरकार उत्ते पूरी तरह नाल बरसते हुए नजर आए। उन्हां कहा कि इस मुश्किल की घड़ी विच सरकार लोगों की मदद करन दी बजाए अपनियां जेबां भरन विच लगी हुई है। साबका कैबिनेट मंत्री मनोरंजन कालिया ने भी पंजाब सरकार ते निशाना साधते हुए कहा, केंद्र सरकार ने 50% व्यक्तियों के लिए वैक्सीन मुहैया करवाई सी, जिस विचों पंजाब सरकार ने 25% ही खरीदी है ते उसका भी वह व्यापार कर रहे हैं। मुख्यमंत्री कैप्टन अमरिंदर सिंह ने कहा कि सारे लोगों को मुफ्त में वैक्सीन लगाई जाएगी, पर हुण पंजाब सरकार 400 रुपए की वैक्सीन खरीद के प्राइवेट हस्पतालों 1060 रुपए की बेच के अपना धंधा कर रहे हैं। सिद्धू बारे बोलते हुए उन्होंने कहा कि सिद्धू की नज़र मुख्यमंत्री की सीट पर है और एक म्यान में कदे भी दो तलवारां नहीं रह सकदियां, या तो नवजोत सिंह सिद्धू रहेंगे या फिर कैप्टन अमरिंदर सिंह। सुखपाल सिंह खहरा बारे वह बोले कि सुखपाल सिंह खहरा ते पंजाब सरकार ने थुक के चटिया है। पर बात की जाए, जैसे कोरोना वैक्सीन स्टार्ट हुई थी तो फ्री लगानी शुरू कर दी थी जी। और फिर उसके बाद जो प्राइवेट उसमें 250 रुपए चार्जेस थे, अब वो चार्जेस बढ़ा दिए गए। कहीं लगता नहीं आपको कि सरकार को फ्री लगानी चाहिए? लानी तो चाहिए, बट हर चीज पैसे तो लगते हैं ना, कोई काम जो करते हैं पैसे लगते। कोशिश चलो कोई नहीं, जो 250 रुपया आपको देना भी पैजे तो इस बिग डील कोई बड़ी गल नहीं है। नहीं, जिस तरह 1500 रुपए वैक्सीन प्राइवेट हॉस्पिटल से लगाई जा रही है वो तो गलत गल है। जे आप जो 250 रुपया फिक्स किया सू टिकना चाहिए, जे कोई इदा हो रहा तो सू गौर करनी चाहिए। जिस तरह अगर कंपनी तो वैक्सीन लैके अगे महंगे रेट से जी प्राइवेट हॉस्पिटल वाले दे रही, कि लगता नहीं सरकार इतने मुनाफा कर रही है? मैं बारे भाजी हूँ की कह सकते हैं अभी, तो हूँ मैं ये बारे बोलीए ना बोलीए तो यही चंगा, बस मैं तो यही कहूँगा भी तुम अपनी जिम्मेवारी समझो और सरकार अभी कुछ नहीं कह सकते। दे नो बैटर दैन अस, ठीक है जी। तो असी अपनी रिस्पोंसीबिलिटी समझिए, साड़ी रिस्पोंसीबिलिटी ये है भी असी अपना जो काम अगर कर। मैं तो यही और मैं ही कहूँगी कि साड़ी सारा रिस्पोंसिबिलिटी बनती है, घबराने वाली कोई गल नहीं। बहुत लोग हजे भी डर रहे हैं कि असी वैक्सीनेशन नहीं लगवानी, ये मौत हो रही ने, ये साइड इफेक्ट्स ने, कुछ नहीं है, जस्ट इम्यूनिटी बूस्टर है ये। सो ये तुम बूस्ट करता है, कोई घबराने वाली गल नहीं। पर जिस तरह गरीब बंदा है बिल्कुल, मैं तुसी सवाल कर रहे थे, मैं उही कहना चाहती थी कि जिहड़ी साड़ी बहुत सारी साड़ी जनता हिंदुस्तान की इदा नहीं हैगी कि नहीं अफोर्ड कर सकते। सो यही मैं जरूर कहूँगी साड़िया सरकार कि तुम अपने मुल्क न बचाओ, थोड़ी रिस्पोंसिबिलिटी बनती है। तुम साढ़े जो एक राजा होंगे वो सारे अपने वजीर का ख्याल रख, प्रजा का ख्याल रखता है, और यह थोड़ा फर्ज बनता, साड़िया सरकार का फर्ज बनता कि अपनी प्रजा का ख्याल रखन और जिन्ना हो सकता अपने मुल्क न बचा। बहरले मुल्क वैक्सीनेशन लग के मास्क फ्री करते हैं, कोई मास्क नहीं ला रहा, थोड़ी अपनी इच्छा हैगी है, जो तुम कितने क्राउड के जाने तो तुम लगा सकते हो, अदरवाइज उन्होंने मना करते हैं। सो असी भी ये कर सकते हैं जे साड़िया सरकार चाहन, सो करना चाहिए, एफर्ट्स करने चाहिए है अपने हिंदुस्तान के लिए साड़ी सरकार, मैं ही कहूँगी। और बाकी मैं जिनी भी ऑडियंस देख रही है, जिनी भी साड़ी सानू चाहन वाले साड़े फैंस देख रहे हैं, घबराने वाली कोई गल नहीं, तुहानू सारयां नू इह वैक्सीनेशन लगवानी चाहिए है ताकि आपां इस दौर दे विचों गुजर रहे हैं, इस तो मुक्ति पाईए, अपने कम्मां कारां ते मुड़ परतीए। सो मैं ही कहूँगी कि सारे जने जरूर लगवाओ। थैंक यू सो मच। सर अज वैक्सीनेशन लगवाण आए हो जी, तो साड़ी किन्नी डोज है, और अगर फर्स्ट डोज है तो काफ़ी लेट हो गया है, तो की कहना चाहते? वो तो चलो कोई गल नहीं, देर आए दुरुस्त आए, साढ़े मेरे बड़े भाजी कैली साहब और कलेर कंठ जी, असी तिना ने 2 महीने पहला असी कट्ठे ने डोज एक लगवाई सी फर्स्ट डोज, और सैकेंडली अज असी जेनेसिस हॉस्पिटल जलंधर दे विच आए हुए हैं। सो साड़ी जिहड़ी जिम्मेवारी है, असी आप भी ये जिहड़ी वैक्सीनेशन है ये लगवाईए, इस तो अलावा लोगों को भी साड़ी सलाह है, जिहड़े साढ़े चाहुण वाले ने प्यार करने वाले ने
जिन्हें भी सानू देख रहे हैं सब नू सलाह है कि तुम भी लगवाओ और असी इस बीमारी के बचों निकल जाए। एक वैक्सीनेशन लैके जो सरकार वालों प्राइवेट अदारों हॉस्पिटलों महंगी प्रोवाइड की जा रही है तो अगर उन्होंने भी मजबूरन महंगी जी लैनी खरीदनी भी पै रही है और लगानी भी पै रही है, सरकार को भी कहना चाहोगे क्योंकि जो वैक्सीनेशन शुरू हुई थी तो फ्री ऑफ कॉस्ट शुरू हुई थी तो प्राइवेट हॉस्पिटल सिर्फ 250 करते थे पर हूँ जिस तरह रेट इनक्रीज कर दिए गए हैं कि लगता नहीं सरकार इतने मुनाफाखोरी कर रही। देखो जी वो तो साढ़े नालों ज़्यादा वही ज़्यादा जानते हैं, मुश्किल ये है कि साढ़े देश की जी गरीब जनता है वह कितने जाएगी जो 1500 रुपए का टीका इंजैक्शन लगता है तो उन्होंने मुश्किल हो जाए गरीब बंद। सो जिंद पहुँच के वो तो लगवा सकता है जिंद नहीं पहुँच के रह जाएगा। सो इस करके जड़ा कुछ ना कुछ ख्याल चारे पास रखना चाहिए सरकार ने, इस देश के दे लोग ने सारे तंदुरुस्त होने चाहिए कि जिस तरह फॉरन कंट्री ने उत्थे तो मास्क वगैरह भी उतर गया क्राउड भी शुरू हो गया उत्थे होना तो उन्होंने अपनी जी लोगों ने वैक्सीनेशन बेशक असं उन्होंने कंट्रियां का हले रीस नहीं कर सकते पर सरकार नु इस बारे ध्यान देना चाहिए। सरकार कितने ना कितने लगता नहीं है कि सिर्फ वैक्सीन से ही इन्होंने किनू कहिए कोई सुन सकता है साड़ी गल कोई सुनेगा जो कोई मनेगा हो सकता कल 2500 रुपए का इंजैक्शन हो जाए है ना। सो मैं तो यही रिक्वेस्ट कर सकते हैं बेनती कर सकते हैं कि उन्हों मर्जियां चल दी है ये जनता को देख के सारा कुछ करना चाहिए किदा का साडा देश है और किदा के लोग रहिंदे ने इत्थे कमाई जी है वो 400 रुपया तो 1500 रुपए का इंजैक्शन कौन लगवा मजदूरी की जी रेखा तो भी थले लोग कई जीते हैं गरीबी की रेखा भी थले जीते हैं। सो उन्हों का ख्याल रखना चाहिए सबनों जी जी दवाई है ये सबनों लगनी चाहिए और सब की पहुँच के होनी चाहिए। ठीक है ठीक है। देखो जी चंगा लग रहा पहली तो गल क्योंकि पहला असं यही सोचते यार ये बीमारी इन्नी खतरनाक है और पूरे वर्ल्ड के कोहराम मचाया हुआ कि हर एक घर के कोई ना कोई लाश उठी है तो उदो सोचते कि यार कोई इदा की वैक्सीन आए इंजैक्शन आए कि असी लवाईए तो इस बीमारी चो किसी तरह छुटकारा पाइए। हूँ सरकार ने साडे विज्ञानियों ने कोशिशा कीतिया तो वैक्सीन आई है असी पहली डोज लवा ली सी दो सवा दो महीने पहला असी तो हूँ सैकेंड डोज मैं लगा आया। सो सारे मेरे डोज लगानी चाहिए है जिमें असी सारे पहला भी अपील की कि बहुत सारे वहम भरम ने कि यार ये डोज लगा के चक्कर आते जी बंदा बैड फील करता कमजोरी आती है। सो इदा तो कुछ नहीं क्योंकि असी इंजैक्शन लवाया तो मैं इंजैक्शन लवा के मैं तो जिम चला गया। मैं डॉक्टर साहब कहते यार दो तीन दिन जिम नहीं जाना मैं क्या जी हूँ तो मैं ला लिया वो कहते ला लिया तो कोई नहीं फिर बस सोचो ना कुछ नहीं हुआ इस तरह का। सो सारों ये हथ बन के अपील है कि तुम सारे जितों जितों भी तुम उपलब्ध होंगी है दवाई जरूर ये वैक्सीन ऐसा। एक दिल्ली पिछले तुम पता किस तरह का माहौल रहा काफ़ी हालात उतने खराब हो गए थे क्योंकि एक तो उत्तर वैक्सीनेशन भी जी नहीं मिल रही थी उतों लोगों की जो वायरस जरा फैली जा रही थी हूँ जो सरकार ने इतने इनक्रीज करते रेट वैक्सीन लैके तो लग नहीं रहा कि जो गरीब बंदा नहीं लगाता तो महामारी तो रुक नहीं रही है। देखो जी साडा देश जिहड़ा ना इत्थे सब कुछ जदों भी कोई विपता होंदी ना उहदे ते लोक मुनाफा जरूर कमाउण दी कोशिश करदे जदों भी साडे मुल्क ते कोई विपता आई ना हर एक ने अपना फायदा उहदे विच कमाउण दा सोचिया ना कि किसी का भला करन दा सोचिया। जे पहला रेट निकले सी कि 200 जां 250 दा इंजैक्शन लगेगी चलो ठीक है हर एक दी पहुँच विच आ बंदा 200-250 रुपया लगा के कोई भी वैक्सीन लगवा सकदा पर जिहड़ा हुण इह रेट वधा दित्ते गए इह ते सरासर मैं कहना भी चोर बाजारी कह लो तो का ये भी सोच रहा है कि कमाई की जाए प्रॉफिट हो गया ना इस टाइम प्रॉफिट नहीं वेखना चाहिए। इस टाइम देखो कि किन्नी जनता किन्ने लोग इस बीमारी ने घर के घर खाली कर दिए किन्निया लाशों के भार थले साडा मुल्क दब चुकया हुण हुण कमाइया छड के हुण लाभ छड के ना हुण लोगों की हैल्प करनी चाहिए वध तो वध। सो यही अपील करते सरकारी दरबारा कि तुसी कोशिश करो कि चलो ये जिहड़ा 200-250 दा रेट रखिया सी वाजब सी चलो ठीक है पर फिर लवा सकते हो ये अपील है। सरकार कह रही है 400 रुपया सानू कंपनी दे रही है ते सानू तां अग्गे जिहड़ी महंगी देनी पै रही है। देखो जी ये सरकार चाहे तो सारा कुछ हो सकदा सब कुछ हो सकदा लोग टैक्स दिंदे ने। ਸਰ ਵੈਕਸੀਨੇਸ਼ਨ ਲਗਵਾਈ ਹੈਗੀ ਹੈ ਕਿਵੇਂ ਮਹਿਸੂਸ ਕਰ ਰਹੇ ਹੋ? ਪਹਿਲੀ ਤੁਹਾਡੀ ਲੱਗ ਚੁੱਕੀ 2 ਮਹੀਨੇ ਪਹਿਲਾਂ ਅੱਜ ਫਿਰ ਲਗਵਾਉਣ ਆਏ ਹੋ ਇੰਨੇ ਵਕਵੇ ਦੇ ਵਿੱਚ ਕੁਛ ਅਸਰ ਹੋਇਆ
ਨਹੀਂ ਦਰਸਲ ਤੁਹਾਨੂੰ ਸ਼ਾਇਦ ਭੁਲੇਖਾ ਲੱਗਿਆ, ਮੇਰੀ ਅੱਜ ਪਹਿਲੀ ਡੋਜ਼। ਅੱਛਾ, ਤੁਹਾਡੀ ਪਹਿਲੀ ਹੈ ਜੀ। ਵੀਰ ਦੀ ਉਹਨਾਂ ਦੀਆਂ ਜਿਹੜੇ ਸਾਡੇ ਭਰਾ ਆ ਇਹਨਾਂ ਦੀਆਂ ਦੂਸਰੀਆਂ ਹੈਗੀਆਂ ਨੇ, ਅਤੇ ਪਰ ਇਹਨਾਂ ਨੂੰ ਜਦੋਂ ਪੁੱਛਿਆ ਸੀ ਕਹਿੰਦੇ ਵੀ ਕੋਈ ਨੋਰਮਲ ਹੈ, ਵੀ ਇੱਦਾਂ ਦੀ ਗੱਲ ਤਾਂ ਹੈ ਨਹੀਂ ਕਿ ਲੋਕਾਂ ਨੇ ਐਵੇਂ ਡਰਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਹੋਇਆ ਆ ਕਿ ਵੈਕਸੀਨ ਲਗਵਾ ਕੇ ਪਤਾ ਨਹੀਂ ਕੀ ਹੋਊਗਾ ਜਾਂ ਕਿਹੋ ਜਿਹੀ ਸਿਚੁਏਸ਼ਨ ਬਣ ਜੂਗੀ ਬੋਡੀ ਦੀ, ਬਟ ਲਗਵਾਉਣਾ ਚਾਹੀਦਾ, ਸਾਡੀ ਜ਼ਿੰਮੇਵਾਰੀ ਇਹ, ਕਿਉਂਕਿ ਅਗਰ ਆਪਾਂ ਇਸ ਚੀਜ਼ ਦੇ ਨਾਲ ਬਿਮਾਰੀਆਂ ਲੜਨਾ ਨਾ, ਅਤੇ ਜਿਹੜੀ ਮਹਾਂਮਾਰੀ ਆਈ ਹੈ ਤਾਂ ਸਾਨੂੰ ਵੈਕਸੀਨੇਸ਼ਨ ਬਹੁਤ ਜ਼ਰੂਰੀ ਹੈ। ਅੱਛਾ, ਇੱਕ ਜਿਹੜਾ ਰੇਟ ਸਰਕਾਰ ਵੱਲੋਂ ਪਹਿਲਾਂ 250 ਰੱਖਿਆ ਸੀਗਾ ਸਰਕਾਰੀ ਹਸਪਤਾਲ 'ਚ ਫ੍ਰੀ ਲੱਗਦੀ ਸੀਗੀ, ਹੁਣ ਰੇਟ ਇਨਕਰੀਜ਼ ਕਰਤਾ 1500 ਰੁਪਈਆ ਰੇਟ ਜਿਹੜਾ ਹੈਗਾ ਪ੍ਰਾਈਵੇਟ ਹਸਪਤਾਲਾਂ ਦਾ, ਅਤੇ ਜਿਹੜੇ ਸਕੂਲ ਕਾਲਜ ਹੈਗੇ ਉੱਥੇ 500 ਰੁਪਏ 'ਚ ਲੱਗਦੀ ਹੈਗੀ ਆ, ਇਹਨੂੰ ਕਿੱਦਾਂ ਦੇਖਦੇ ਤੁਸੀਂ? ਦੇਖੋ, ਗੱਲ ਤਾਂ ਉਹੀ ਹੈ ਕਿ ਸਾਡੀ ਜਿਹੜੀ ਆਮ ਪਬਲਿਕ ਹੈ ਨਾ, ਉਹਦੀ ਰੇਂਜ ਤੋਂ ਬਾਹਰ ਦੀ ਚੀਜ਼ ਹੋ ਜਾਂਦੀ ਜਦੋਂ ਚੀਜ਼ ਕੋਈ ਮਹਿੰਗੀ ਹੁੰਦੀ ਹੈ, 150-250 ਦੀ ਚੀਜ਼ ਜਿਹੜੀ ਉਹ ਹਰੇਕ ਦੇ ਇੱਕ ਬਜਟ 'ਚ ਆ ਜਾਂਦੀ ਹੈ, ਅਤੇ ਮੇਰਾ ਖਿਆਲ ਹੈ ਵੀ ਇਹ ਤਾਂ ਗੌਰਮੈਂਟ ਨੂੰ ਸੋਚਣਾ ਚਾਹੀਦਾ, ਕਿਉਂਕਿ ਇਹ ਟਾਈਮ ਇਹੋ ਜਿਹਾ ਇਹਦੇ ਵਿੱਚ ਬਹੁਤ ਲੋਕਾਂ ਦੇ ਬਿਜ਼ਨਸ ਬੰਦ ਹੋ ਗਏ ਨੇ, ਚਾਹੇ ਛੋਟੇ ਤੋਂ ਲੈ ਕੇ ਵੱਡੇ ਤੱਕ, ਅਤੇ ਇਹ ਮੇਰੇ ਖਿਆਲ ਦੇ ਵਿੱਚ ਤਾਂ ਇਹ 250 ਦੀ ਵੀ ਨਹੀਂ ਚਾਹੀਦੀ, ਫ੍ਰੀ ਹੀ ਵੈਕਸੀਨੇਸ਼ਨ ਚਾਹੀਦੀ ਹੈ। ਅਤੇ ਬਾਕੀ ਜਿਹੜੀ ਗੱਲ ਹੈ ਵੀ ਕਿੰਨੀ ਪਬਲਿਕ ਹੈ ਜਿਹੜੀ ਟੈਕਸ ਪੇ ਕਰਦੀ ਹੈ, ਤੋ ਇਹਦੇ ਨਾਲ ਕੀ ਹੋ ਸਕਦਾ ਕਿ ਕਿਤੇ ਨਾ ਕਿਤੇ ਗੌਰਮੈਂਟ ਨੂੰ, ਮੇਰਾ ਖਿਆਲ ਹਰੇਕ ਚੀਜ਼ ਤੋਂ, ਜੇ ਤੁਸੀਂ ਦੇਖਦੇ ਹੋਵੋਗੇ ਹਰ ਇੱਕ ਚੀਜ਼ ਤੋਂ ਛੋਟੀ ਇੱਕ ਜਵਾਨੀ ਦੀ ਚੀਜ਼ ਵੀ ਹੈ ਅਤੇ ਚਾਹੇ ਕਰੋੜਾਂ ਦੀ ਚੀਜ਼ ਵੀ ਹੈ, ਉਹਨਾਂ ਨੂੰ ਟੈਕਸ ਜਾਂਦੇ ਜਾਂਦਾ, ਅਤੇ ਮੇਰਾ ਖਿਆਲ ਹੈ ਵੀ ਗੌਰਮੈਂਟ ਨੂੰ ਕੋਈ ਘਾਟਾ ਨਹੀਂ ਪੈ ਚੱਲਦਾ ਜੇ ਆਪਣੀ ਆਵਾਮ ਨੂੰ, ਆਪਣੇ ਦੇਸ਼ ਨੂੰ ਬਚਾਉਣਾ ਅਤੇ ਜੇ ਫ੍ਰੀ ਵੈਕਸੀਨੇਸ਼ਨ ਲਾ ਦੇਣੀ। ਦੇਖੋ, ਐਸਾ ਹੈ ਕਿ ਇਹ ਵੈਕਸੀਨ ਜਿਹੜੀ ਹੈਗੀ ਹੈ ਪ੍ਰਾਈਵੇਟ ਕੰਪਨੀਜ਼ ਨੇ ਬਣਾਈ, ਕੇਂਦਰ ਸਰਕਾਰ ਪਰਚੇਜ਼ ਕਰਕੇ ਫ੍ਰੀ ਜਿਹੜੀ ਹੈਗੀ ਜਨਤਾ ਨੂੰ ਦੇ ਰਹੀ ਹੈ। ਜਿਹੜਾ ਇਹਨਾਂ ਦਾ ਕੋਟਾ 25%, ਕਿਉਂਕਿ 50% ਕੇਂਦਰ ਕੋਲ ਹੈ, 25% ਜਿਹੜਾ ਇਹਨਾਂ ਦਾ ਕੋਟਾ ਹੈਗਾ, ਇਹਨਾਂ ਨੇ ਪਰਚੇਜ਼ ਕਰਕੇ ਜਿਹੜੀ ਹੈਗੀ ਹੈ ਫ੍ਰੀ ਦੇਣੀ ਸੀਗੀ ਆਮ ਲੋਕਾਂ ਨੂੰ, ਉਹਦੀ ਬਜਾਏ ਇਹਨਾਂ ਨੇ ਵਪਾਰ ਕਰਨਾ ਸ਼ੁਰੂ ਕਰਤਾ, ਕਿਉਂਕਿ ਜਿਹੜਾ 25% ਪ੍ਰਾਈਵੇਟ ਹਸਪਤਾਲ ਦਾ ਕੋਟਾ ਉਹ ਸਿੱਧੀ ਡਾਇਰੈਕਟ ਲੈ ਸਕਦੇ ਆ, ਅਤੇ ਇੱਥੇ ਜਿਹੜਾ ਹਾਲੇ ਤਾਂ ਸ਼ੋਰਟ ਸਪਲਾਈ ਚੱਲਦੀ ਪਈ, ਹਾਲੇ ਪੂਰੀ ਵੈਕਸੀਨ ਲੋਕਾਂ ਨੂੰ ਲੱਗੀ ਨਹੀਂ ਹੈ। ਅਤੇ ਔਰ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਘੋਸ਼ਣਾ ਕੀਤੀ ਸੀਗੀ ਕਿ ਵੀ ਅਸੀਂ ਜਿਹੜਾ ਹੈਗਾ ਇੱਥੇ ਫ੍ਰੀ ਪ੍ਰੋਵਾਈਡ ਕਰਾਂਗੇ ਖਰੀਦ ਕੇ, ਬਜਾਏ ਇਹ ਕਿ ਫ੍ਰੀ ਪ੍ਰੋਵਾਈਡ ਕਰਨ ਦੇ ਤੁਸੀਂ 400 ਰੁਪਏ ਲੈ ਕੇ ਤੁਸੀਂ ਜਿਹੜਾ ਹੈਗਾ 1060 ਰੁਪਏ ਪ੍ਰਾਈਵੇਟ ਜਿਹੜਾ ਹੈਗਾ ਹਸਪਤਾਲਾਂ ਨੂੰ ਦੇਣੀ ਸ਼ੁਰੂ ਕਰਤੀ ਹੈ। ਸੋ ਇਹ ਜਨਤਾ ਨਾਲ ਧੋਖਾ ਹੈ, ਜਨਤਾ ਦੇ ਨਾਲ ਕਾਣ ਹੈ। ਔਰ ਦੂਸਰੀ ਗੱਲ, ਜਿਹੜੀ CSR ਬਣਿਆ, ਜਿਹੜੀ ਇਹਨਾਂ ਨੇ ਪ੍ਰੋਫਿਟੇਰਿੰਗ ਕੀਤੀ ਹੈ ਜਿਸ ਨੇ ਸੰਸਥਾ ਨੇ, ਸੋ ਉਹਦਾ ਕਹਿੰਦੇ ਜੀ ਕਿ ਉਹਦੇ ਵਿਕਾਸ ਕਰ ਜਿਹੜਾ ਸੀਗਾ ਜੀ ਉਹਨੇ ਕੀਤਾ ਆਪਣੇ ਤੌਰ 'ਤੇ। ਇਹ ਬਣਾਈ ਕਿਹਨੇ? ਸਰਕਾਰ ਨੇ ਬਣਾਈ ਹੈ। ਫਿਰ ਇਹ ਹੈਗਾ ਕਿ ਵੀ ਜੇ ਅਸੀਂ ਕਹਿੰਦੇ ਹਾਂ ਕਿ ਵੀ ਆਪਣੇ ਤੌਰ 'ਤੇ ਕੀਤਾ, ਇਹਦਾ ਮਤਲਬ ਹੈਗਾ ਕਿ ਜੀ ਆਮ ਉਹਰੀ ਸਰਕਾਰ ਹੈ ਕਿ ਵੀ ਪ੍ਰਸ਼ਾਸਨ 'ਤੇ ਕੰਟਰੋਲ ਹੀ ਹੈ ਨਹੀਂ ਇਹਨਾਂ ਨੂੰ। ਸੋ ਇਹ ਜਿਹੜਾ ਨਾ ਬਹੁਤ ਵੱਡਾ ਇਸ਼ੂ ਹੈਗਾ ਕਿ ਅੱਜ ਦਿਨ ਮਹਾਂਮਾਰੀ 'ਚ ਲੋਕ ਜੋ ਹਾਲਤ ਹੈ ਕਿ ਵੀ ਲੰਗਰ ਲਗਾਉਂਦੇ ਆਕਸੀਜਨ ਦੇ, ਰੋਟੀਆਂ ਦੇ ਲੰਗਰ ਲਗਾਉਂਦੇ ਪਏ ਆ, ਇੱਕ ਦੂਜੀ ਦੀ ਸਹਾਇਤਾ ਕਰਦੇ ਪਏ ਆ, ਸਹਾਇਤਾ ਕਰਨ ਦੀ ਬਜਾਏ ਕਿ ਵੀ ਅਸੀਂ ਜਿਹੜਾ ਹੈਗਾ ਵਪਾਰ ਕਰਨਾ ਸ਼ੁਰੂ ਕਰਤਾ। ਦੇਖੋ, ਇਸ ਤਰ੍ਹਾਂ ਕਿ ਜਿਹੜੀਆਂ ਪ੍ਰਾਈਵੇਟ ਕੰਪਨੀਜ਼ ਹੈ ਜਿਹਨਾਂ ਨੇ ਵੈਕਸੀਨ ਬਣਾਈ ਹੈ, ਉਹਨਾਂ ਕੋਲੋਂ 50% ਕੋਟਾ ਪਰਚੇਸ ਕਰਕੇ ਕੇਂਦਰ ਸਰਕਾਰ ਨੇ ਫ੍ਰੀ ਜਿਹੜੀ ਹੈਗੀ ਨਾ ਉਹ ਆਮ ਲੋਕਾਂ ਦੇਣੀ ਹੈ। 25% ਜਿਹੜੀ ਹੈ ਫ੍ਰੀ ਹੈ, ਉਹ ਰਾਜ ਸਰਕਾਰਾਂ ਨੇ ਸਰਕਾਰ ਇੱਥੇ ਲੱਗ ਰਹੀ ਹੈ, ਇਹਨਾਂ ਨੂੰ ਕੋਟਾ ਦਿੱਤਾ ਹੋਇਆ। ਇਹ ਇਹਨਾਂ ਨੇ ਸਿੱਧੀ ਜਿਹੜਾ 25% ਕੋਟਾ ਰਾਜ ਸਰਕਾਰਾਂ ਦਾ ਉਹਦੇ 'ਚੋਂ ਕਾਂਗਰਸ ਸਰਕਾਰ ਨੇ ਪਰਚੇਸ ਕਰਕੇ ਫ੍ਰੀ ਦੇਣ ਦੀ ਬਜਾਏ ਇਹ ਵਪਾਰ ਕਰਨਾ ਸ਼ੁਰੂ ਕਰਤਾ, ਪ੍ਰਾਈਵੇਟ ਹਸਪਤਾਲ ਦੇਣਾ ਸ਼ੁਰੂ ਕਰਤਾ। ਇੱਕ ਬਸ ਦਿਖਾਵਾ ਜਿਹੜਾ ਹੈ ਪੰਜਾਬ ਸਰਕਾਰ ਕਰ ਰਹੀ ਹੈ ਲੋਕਾਂ ਦੇ ਨਾਲ, ਜਿਹੜਾ ਜਿਹੜੀ ਉਹਨਾਂ ਦੀ ਜਾਨਾਂ ਦੀ ਹੈਗੀ ਉੱਥੇ ਲੱਗਦਾ ਕਿ ਜਿਹੜਾ ਜਾਨ ਮਾਲ ਦੀ ਰੱਖਿਆ ਨਹੀਂ ਕਰ ਰਹੀ ਹੈ ਔਰ ਉਹਨਾਂ ਦੇ ਹੀ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਬਿਲਕੁਲ ਬਿਲਕੁਲ, ਕਿਉਂਕਿ ਇਹਦੇ 'ਚ ਇਹ ਹੈਗਾ ਨਾ ਕਿ ਵੀ ਕੋਟਾ ਨਿਸ਼ਚਿਤ ਹੈ, ਰਾਜ ਸਰਕਾਰਾਂ ਦਾ ਕੋਟਾ 25% ਹੈ, 50% ਕੇਂਦਰ ਸਰਕਾਰ ਦਾ, 25% ਜਿਹੜਾ ਹੈਗਾ ਪ੍ਰਾਈਵੇਟ ਹਸਪਤਾਲ, ਪ੍ਰਾਈਵੇਟ ਹਸਪਤਾਲ ਆਪਣਾ ਕੋਟਾ ਜਿਹੜਾ ਹੈਗਾ ਸਿੱਧੀਆਂ ਕੰਪਨੀਆਂ ਕੋਲੋਂ ਲੈ ਸਕਦੇ ਆ। ਅਸੀਂ ਆਪਣਾ ਕੋਟਾ ਅਸੀਂ ਜਨਤਾ ਨੂੰ ਦੇਣ ਦੀ ਬਜਾਏ, ਠੀਕ ਹੈ, ਉਹਦੇ 'ਚੋਂ ਆਪਣੇ ਹਿੱਸੇ 'ਚੋਂ ਅਸੀਂ ਪ੍ਰਾਈਵੇਟ ਹਸਪਤਾਲਾਂ ਦਾ ਕੋਟਾ ਵਧਾ ਦਿੱਤਾ, ਜਿਹੜਾ ਕਿ ਸਰਾਸਰ ਗੈਰ ਕਾਨੂੰਨੀ ਹੈ। ਪ੍ਰਾਈਵੇਟ ਹਸਪਤਾਲਾਂ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਸਾਨੂੰ ਪਹਿਲਾਂ ਜਾ ਕੇ ਪੈਸੇ DC ਨੂੰ ਜਮ੍ਹਾਂ ਕਰਵਾਉਣੇ ਪੈਂਦੇ ਨੇ 1060 ਰੁਪਏ ਦੇ ਹਿਸਾਬ ਦੇ ਨਾਲ, ਫਿਰ ਉਹਨਾਂ ਨੂੰ ਜਿਹੜੀ ਵੈਕਸੀਨ ਪ੍ਰੋਵਾਈਡ ਕੀਤੀ ਜਾਂਦੀ ਹੈ ਉਹਨਾਂ ਨੂੰ ਡਾਇਰੈਕਟ ਕੰਪਨੀ ਤੋਂ ਮਿਲਣੀ ਨਹੀਂ। ਇਹੀ ਮੈਂ ਕਹਿ ਰਿਹਾ ਜੀ, ਉਹ ਡਾਇਰੈਕਟ ਲੈ ਸਕਦੇ ਆ, DC ਦੁਆਰਾ ਲੈਣ ਦੀ ਲੋੜ ਨਹੀਂ ਹੈ। ਉਹ ਕਹਿ ਰਹੇ ਕਿ ਸਾਨੂੰ ਤਾਂ ਇਹਨਾਂ ਵੱਲੋਂ ਲੈਣੀ ਪੈਂਦੀ, ਸਾਨੂੰ ਡਾਇਰੈਕਟ ਕੰਪਨੀ ਨਹੀਂ ਦੇ ਰਹੀ। ਮੈਂ ਕਿਹਾ ਜੀ ਨਹੀਂ ਦੇ ਰਹੀ, ਕੁਝ ਦੇਰ ਬਾਅਦ ਦੇ ਦੇਣਗੇ, ਲੇਕਿਨ ਇਹਨਾਂ ਦਾ ਕੋਟਾ ਇਹਨਾਂ ਨੂੰ ਮਿਲਿਆ, ਇਹ ਜਿਹੜਾ ਹੈਗਾ ਇੱਥੇ ਪੰਜਾਬ ਦੇ ਲੋਕਾਂ ਨੂੰ ਫ੍ਰੀ ਲੈਣਾ ਚਾਹੀਦਾ ਸੀਗਾ, ਇਹਨਾਂ ਦਾ ਵਪਾਰ ਕਰਨ ਦਾ ਹੱਕ ਕੋਈ ਨਹੀਂ ਹੈ। ਕੀ ਲੱਗਦਾ ਹੈਗਾ ਜਿਸ ਤਰ੍ਹਾਂ ਹੁਣ ਉਹਨਾਂ ਨੇ ਆਪਣਾ ਫੈਸਲਾ ਵਾਪਸ ਲੈ ਲਿਆ, ਮਾਫ਼ੀ ਵੀ ਮੰਗੀ ਜਾ ਰਹੀ ਹੈਗੀ ਹੈ, ਕਿਹਾ ਕਿ ਮਤਲਬ ਗਲਤੀ ਹੋ ਗਈ ਹੈ, ਕੀ ਲੱਗਦਾ ਸਰਕਾਰ ਹੁਣ ਤੇ ਕੀ ਕਰੇ? ਇਹ ਕਰਨ ਤੋਂ ਬਾਅਦ ਸੋਚਦੀ ਹੈ ਮੋਤੀਆਂ ਦੀ ਸਰਕਾਰ,
ਇਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਫਿਰ ਕਰਨਾ ਚਾਹੀਦਾ ਕਿਉਂਕਿ ਇੱਦਾਂ ਇਹਨਾਂ ਨੇ ਕਈ ਕਈ ਜਿਹੜੇ ਹੈਗਾ ਕਿਉਂਕਿ ਇਹਦੇ 'ਚ ਮਿਲੀ ਭੁਗਤ ਨਜ਼ਰ ਆਉਂਦੀ ਪਈ ਹੈ ਜਿਸ ਤਰ੍ਹਾਂ ਕਿ ਵੀ ਪਹਿਲਾਂ ਇਨਲੀਗਲ ਡਿਸਟਿਲਰੀਆਂ ਨਿਕਲੀਆਂ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ 6,000 ਕਰੋੜ ਦਾ ਘਾਟਾ ਪਿਆ ਠੀਕ ਹੈ ਜੀ ਉਹਦੀ ਕੋਈ ਰਿਕਵਰੀ ਨਹੀਂ ਹੋਈ ਠੀਕ ਹੈ ਸਪੂਰੀਅਸ ਲਿਕਰ ਸੀਗਾ 129 ਬੰਦੇ ਮਾਰੇ ਗਏ ਰੇਤਾ ਦੇ ਬਾਰੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਪੋਲਿਸੀ ਕਿ ਬਣਾਵਾਂਗੇ ਉਹ ਅੱਜ ਤੱਕ ਨਹੀਂ ਆਈ 4.5 ਸਾਲ ਹੋ ਗਏ ਆ ਸੋ ਇਹਦੇ ਲਈ ਕਿਤੇ ਨਾ ਕਿਤੇ ਮਿਲੀ ਭੁਗਤ ਹੈਗੀ ਆ ਹੁਣ ਜਿਹੜੀ 22 ਦੇ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਜਿਹੜਾ ਆਪਸ ਹੀ ਇਹਨਾਂ ਦਾ ਕਟੂਕਲੇਸ਼ ਚੱਲਦਾ ਪਿਆ ਹੈਗਾ ਇੱਕ ਪਾਸੇ ਸਿੱਧੂ ਇੱਕ ਪਾਸੇ ਕੈਪਟਨ ਹੈ ਅਤੇ ਹੁਣ ਕੱਲ੍ਹ ਹੀ ਜਿਹੜਾ ਸੁਖਪਾਲ ਖਹਿਰੇ ਦੀ ਵੀ ਵਾਪਸੀ ਹੋਈ ਹੈ ਕਾਂਗਰਸ ਦੇ ਵਿੱਚ ਦੋ ਆਮ ਆਦਮੀ ਪਾਰਟੀ ਦੇ ਵੀ ਗਏ ਨੇ MLA ਕੀ ਲੱਗਦਾ ਹੈ ਦੇਖੋ ਇਹਦੇ 'ਚ ਇੱਕ ਤਾਂ ਹੈ ਕਹਿੰਦੇ ਕਿ ਜੋ ਵੀ ਫੈਸਲਾ ਹੋਵੇ ਛੁਰੀ ਖਰਬੂਜੇ 'ਤੇ ਗਿਰੇ ਜਾਂ ਖਰਬੂਜਾ ਛੁਰੀ 'ਤੇ ਗਿਰੇ ਨੁਕਸਾਨ ਜਿਹੜਾ ਖਰਬੂਜੇ ਦਾ ਹੁੰਦਾ ਉਸੇ ਤਰ੍ਹਾਂ ਨੁਕਸਾਨ ਕਾਂਗਰਸ ਦਾ ਹੈ ਔਰ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ ਕੈਪਟਨ ਅਮਰਿੰਦਰ ਸਿੰਘ ਹੋਣੀ ਜਾਂ ਤਾਂ ਇਹ ਰਹਿਣਗੇ ਅਤੇ ਜਾਂ ਸਿੱਧੂ ਰਹੇਗਾ ਐਸੀ ਕੋਈ ਵੀ ਜਿਹੜਾ ਨਾ ਜੋ ਮੈਨੂੰ ਨਜ਼ਰ ਆਉਂਦਾ ਕੈਚ 22 ਸਿਚੁਏਸ਼ਨ ਹੈ ਅੱਜ ਦੀ ਹਾਲਤ ਦੇ ਵਿੱਚ ਔਰ ਪੁਆਇੰਟ ਆਫ ਨੋ ਰਿਟਰਨ 'ਤੇ ਪਹੁੰਚਿਆ ਹੋਇਆ ਹੈ ਕਿ ਵੀ ਇਹਦੇ ਵਿੱਚ ਦੋਨੋਂ ਝੁਕਣ ਨੂੰ ਤਿਆਰ ਨਹੀਂ ਹੈ ਕਾਂਗਰਸ ਦੇ ਵਿੱਚ ਇੱਕ ਬੰਦਾ ਰਹੇਗਾ ਜਾਂ ਸਿੱਧੂ ਰਹੇਗਾ ਜਾਂ ਕੈਪਟਨ ਰਹੇਗਾ ਕਿਉਂਕਿ ਸਿੱਧੂ ਦੀ ਨਜ਼ਰ ਵੀ ਜਿਹੜੀ ਹੈਗੀ ਹੈ ਉਹ ਹੈਗੀ ਹੈ ਮੁੱਖ ਮੰਤਰੀ ਪਦ ਦੇ ਉੱਤੇ ਅਤੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਕਹਿ ਦਿੱਤਾ ਦਾ ਕਿ ਵੀ ਭਾਈ ਤੇਰਾ ਇੱਥੇ ਸਥਾਨ ਕੋਈ ਨਹੀਂ ਹੈ ਕੀ ਪ੍ਰਭਾਵ ਲੱਗਦਾ ਤੁਹਾਨੂੰ 2022 ਦੇ ਇਲੈਕਸ਼ਨ 'ਚ ਕੀ ਲੋਕ ਕਿਹਨਾਂ ਦੀ ਸਰਕਾਰ ਚੁਣੇਗੀ ਦੇਖੋ ਜੀ ਗੱਲ ਇਹ ਹੈ ਕਿ ਵੀ ਅੱਜ ਦੇ ਜੋ ਹਾਲਾਤ ਬਣਦੇ ਪਏ ਆ ਕਾਂਗਰਸ ਤਾਂ ਨਹੀਂ ਆਉਣ ਲੱਗੀ ਇੱਕ ਜਿਹੜਾ ਸੁਖਪਾਲ ਕਹਿ ਰਿਹਾ ਵਾਪਸੀ ਹੋਣਾ ਕਿਉਂਕਿ ਪਹਿਲਾਂ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਦੇ ਕਾਫੀ ਤੰਜ ਵੀ ਦੱਸਦੇ ਨਜ਼ਰ ਆਏ ਉਹ ਫਿਰ ਜਿਹੜੇ ਸੀਗੇ ਆਪਣੇ ਕਪੂਰਥਲਾ ਦੇ MLA ਰਾਣਾ ਗੁਰਜੀਤ ਰਾਣਾ ਉਹਨਾਂ ਦੇ ਵੀ ਕਾਫੀ ਤੰਜ ਦੱਸੇ ਉਹਨਾਂ ਦੇ ਕਾਫੀ ਪਤਾ ਨਹੀਂ ਉਹਨਾਂ ਦੇ ਪਲਾਸੇ ਲਈ ਕੀ ਉਹਨਾਂ ਦਾ ਮੰਤਰੀ ਪਦ ਚੁਕਾਇਆ ਗਿਆ ਫਿਰ ਵਾਪਸੀ ਹੋਣਾ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਕਾਂਗਰਸ ਠੋਕੇ ਚੱਟ ਰਹੀ ਉਹ ਤਾਂ ਥੋਕੇ ਚੱਟਦੀ ਪਈ ਹੈ ਕਾਂਗਰਸ ਵੀ ਥੋਕੇ ਚੱਟ ਰਹੀ ਹੈ ਅਤੇ ਖਹਿਰਾ ਵੀ ਥੋਕੇ ਚੱਟਦਾ ਪਿਆ ਪਹਿਲਾਂ ਉਹਨੇ ਹੀ ਗਾਲਾਂ ਕੱਢੀਆਂ ਕਿ ਵੀ ਇਹ ਕੈਪਟਨ ਅਮਰਿੰਦਰ ਸਿੰਘ ਮਾੜਾ ਚੰਗਾ ਨਹੀਂ ਹੁਣ ਕਿੱਦਾਂ ਚੰਗਾ ਹੋ ਗਿਆ ਸਵਾਲ ਤਾਂ ਇਸ ਗੱਲ ਦਾ ਹੈਗਾ ਕਿ ਵੀ ਉਦੋਂ ਪਹਿਲਾਂ ਜਿਹੜਾ ਜਦੋਂ ਇਹ ਛੱਡਿਆ ਸੀਗਾ ਜਦੋਂ ਇਹ ਕਹਿੰਦਾ ਸੀ ਤਾਂ ਉਦੋਂ ਕਹਿੰਦਾ ਸੀਗਾ ਕਾਂਗਰਸ ਬਹੁਤ ਮਾੜੀ ਹੈ ਠੀਕ ਹੈ ਜੀ ਹੁਣ ਇਹ ਆਪਾਂ ਕਹਿ ਰਹੇ ਹਾਂ ਕਿ ਵੀ ਕਾਂਗਰਸ ਠੀਕ ਹੋ ਗਈ ਆ ਆਮ ਆਦਮੀ ਪਾਰਟੀ ਛੱਡ ਦਿੱਤੀ ਹੈ ਸੋ ਕਿਸੇ ਘੜੇ ਦੇ ਟੱਕਰ ਨਹੀਂ ਹੈ ਜੇ ਗੱਲ ਕੀਤੀ ਜਾਵੇ ਸਰ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਹੋਈ ਹੈ ਅਤੇ ਉਹ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਕਾਂਗਰਸੀ ਜਿਹੜਾ ਇੱਕ ਲੀਡਰ ਨੇ ਭਲੱਥ ਦੇ ਏਰੀਏ ਦੇ ਉਹਨਾਂ ਨੇ ਸੁਖਪਾਲ ਖਹਿਰਾ ਦੇ ਖਿਲਾਫ ਕੀਤੀ ਹੋਈ ਹੈ ਅਤੇ ਉਹਨਾਂ ਦਾ ਕਹਿਣਾ ਹੈਗਾ ਕਿ ਖਹਿਰਾ ਕਦੇ ਵੀ ਕਾਂਗਰਸ ਦੇ ਵਫ਼ਾਦਾਰ ਨਹੀਂ ਹੋ ਸਕਦੀ ਪਰ ਕੈਪਟਨ ਇਸ 'ਤੇ ਕਿਉਂ ਨਹੀਂ ਸੰਗਿਆਨ ਲੈ ਗੱਲ ਹੈ ਕਾਂਗਰਸ ਦੇ ਵਿੱਚ ਹੀ ਘਮਾਸਾਨ ਹੈਗਾ ਉਹਦੇ 'ਚ ਇਹ ਵੀ ਘਮਾਸਾਨ ਹੈ ਕਿ ਵੀ ਕਈ ਬੰਦੇ ਚਾਹੁੰਦੇ ਕਿ ਵੀ ਸੁਖਪਾਲ ਖਹਿਰੇ ਨੂੰ ਨਹੀਂ ਲੈਣਾ ਚਾਹੀਦਾ ਸੀਗਾ ਸੋ ਕੈਪਟਨ ਅਮਰਿੰਦਰ ਸਿੰਘ ਹੋਣੀ ਜਿਹੜਾ ਹੈਗਾ ਆਪਣੀ ਰਾਜਨੀਤਿਕ ਗੋਟੀਆਂ ਨੂੰ ਫਿੱਟ ਕਰਨ ਦੇ ਲਈ ਜਿਹੜੇ ਹੈਗਾ ਇਹ MLA ਜਿਹੜੇ ਆਪ ਦੇ ਜਿਹੜੇ ਤੋੜ ਕੇ ਆਪਣੇ 'ਚ ਲੈ ਕੇ ਆਏ ਆ ਦੇਸ਼ ਦੁਨੀਆਂ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ ਇੰਨਾ ਹੀ ਨਹੀਂ ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ TV ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ ਇੰਨਾ ਹੀ ਨਹੀਂ ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ TV ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ-ਪੇਪਰ ਐਪ ਤੁਹਾਡਾ ਆਪਣਾ ਭਰੋਸੇਯੋਗ ਚੈਨਲ ਤੁਹਾਡੀ ਆਪਣੀ ਆਵਾਜ਼ ਪੰਜਾਬ ਦੀ ਆਵਾਜ਼ ਅਜੀਤ